हेलो माय डियर स्टूडेंट, गुड मॉर्निंग टू ऑल स्टूडेंट। आप पढ़ते पे सीगे थर्ड चैप्टर द ओल्ड सिटीज़ बारे गल करते पे सी, मतलब सिविलाइजेशन बारे गल करते पे सी। तुहानू कल मैं स्टडी केयर करवाया सीगा अबाउट द सिविलाइजेशन, मतलब सभ्यता की हुंदी हैगी आ, हाउ मैनी सिविलाइजेशन आर देयर, किनियां सभ्यतावां हैगियां, वट विच इज़ द फेमस सिविलाइजेशन, मतलब जी मतलब फेमस सिविलाइजेशन ज़्यादा फेमस कही है, लाइक हड़प्पा सिविलाइजेशन की गल करा तो लैसन के हड़प्पा सिविलाइजेशन असी बारे डिस्कस करा, ठीक है। किदा मनुख ने एक जंगलों तो हट के रिवर के कंडे ते रहना स्टार्ट करके उन्होंने अपने हाउस क्रिएट की, हाउस क्रिएट करन तो बाद हौली हौली उत्थे पिंड बने, पिंडां तो जो पंजाबी दे वैसे उन्हें मैं सिंपली दसदा पिया, हौली हौली वह सिटीज़ का रूप धार गए करके, ठीक है। चलो अस असीं पढ़ते हैगे आ, दैट इज हड़प्पा सिविलाइजेशन की आ, की पढ़ांगे उहदा मेन फीचर्स ऑफ द हड़प्पा सिविलाइजेशन, मतलब हड़प्पा सभ्यता दियां मेन फीचर्स, फीचर्स का मतलब स्टूडेंट जिहड़ियां क्वालिटीज़ हुंदियां, की क्वालिटीज़ सीगा, वट इज न्यू, मतलब न्यू की सीगा, डन, जिहड़ा कि पॉजिटिव सीगा, ठीक है, पॉजिटिव इफेक्ट सीगा जिहदा। पहला मैं तुहानू क्लीयर कर दिया कदों फ्लोरिश हुई सी हैगी इह, लाइक एस 1500 BC to 1500 BC। यह सूँ पहले दस जो बी सी ईयर होंगे स्टूडेंट बैक चलते हैं, डन। जे असी साल की गल करते हैं अपने अकॉर्डिंग देखते हैं, नीयर अबाउट 3500 to 4500 ईयर अगो की गल हो रही है, डन। चलो नैक्सट फीचर की गल करते हैं, फीचर्स फर्स्ट है दी की है टाउन प्लैनिंग, मतलब उन्होंने जी प्लैनिंग सी टाउन की क्रिएट किदा की प्लैनिंग सी बारे पढ़ते हैं। चलो देखते हैं स्टूडेंट उन्होंने की किया टाउन प्लैनिंग की, जो गल करते हैं टू पार्ट्स में वंडिया, रूलिंग क्लास एंड द ओल्डर पार्ट। रूलिंग क्लास मतलब हायर पार्ट कह सकते हैं, जिते हायर पीपल रेंदे सीगे। रूलिंग क्लास मैं सिंपली दसदा पाया, रूलिंग क्लास वो हो सकती है जिदा जे असी हुण दी गल करते हैं ना, जिमें सरकार है मतलब रूल एंड रेगुलेशन क्रिएट कर दें, उदा रूलिंग क्लास सी, ठीक है, हायर पीपल रेंदे सी। स्टेल्ड, स्टेल्ड मतलब स्टूडेंट होंगे आ किले, उत्थे की बने हुए सीगे, किले बने हुए सीगे। नैक्सट की सीगा क्रैनलेटड वाल्स, जिहड़ियां वाल्स सीगियां क्रैनलेटड वाल्स, मतलब क्रेनेटेड वाल्स मतलब होंगे जालीदार वाल वाल जिन्हें किंगरे बने होंगे स्टूडेंट उपर, जिन्हें उत्तर इस तरह बनया होंगे वह सीगा क्रेनेटेड वाल्स, डन। किला बनया सी किले के चारे पासे गल जे करते हैं, क्रेनेटेड वाल्स क्रिएट कीतियां हुई सी जो कि मतलब बहुत ज़्यादा उच्चिया सीगा। माउंट एंड एलोवेशन पोजिशन, माउंट मतलब बहुत ज़्यादा जी उचाई हो गई, एलोवेशन पोजिशन दोवें जड़िया वाल्स सीगा बनिया हुई सीगा, डन, समझ गया। किले तरह से चारे पासे वाल्स बनिया हुई सी, वाल्स किंगरेदार सीगा, ठीक है, ते उचिया सीगा। जे ओल्ड उत्थे रेंदे कौन सीगे, रूलिंग क्लास मतलब हायर पीपल रेंदे सीगे उत्थे। ओल्डर पार्ट विच जो लोअर टाउन, ओल्ड पार्ट नूं लोअर टाउन भी कहा जाता सीगा, ठीक है, क्योंकि लोअर हाइट सी जे जे वॉल्स की गल करते हैं, उन्होंने वॉल्स की जी हाइट सी लो सी, मतलब उन्होंने मुकाबले घट सी, समॉल बिल्डिंग छोटिया छोटिया बिल्डिंग सीगा, हाउसिस सीगे कौन लेंदे सी उत्थे, हाउसिस फॉर कॉमन पीपल, जेडे नॉर्मल लोग सीगे वह उत्थे रेंदे सीगे, डन। ये सी टाउन प्लैनिंग उन्होंने की हुई। जे असी नैक्सट मूव हूँ, नैक्सट स्टूडेंट असी करा ग्रेनेरी, ग्रेनेरी मतलब ग्रेनेरी हूँ स्टूडेंट अनाज भंडार की गल करते हैं, ग्रेनरी, ठीक है, दी ग्रेनरी, ग्रेनरी का मतलब हूँ अनाज भंडार। अनाज भंडार का मतलब की हूँ स्टूडेंट, पुराने समय के लोग अनाज जोड़ा हूँ एक जगह के उत्ते सेव करके रखा जाता सी, ठीक है, और लोड़ पैन पर वरत्या जाता है। असी अज भी की करते हैं जोड़ा अपना अनाज हों, मतलब वीट हों, कणक हों, एक जगह पर स्टोर करके रखते हैं, एक साल लू यूज करते हैं। इतने की करते हैं असी ग्रेनेरी, अनाज भंडार की गल करा, यह बट हायर लैवल से गल हो स्टूडेंट, ग्रेट ग्रेनेरी हाउसिस से जोड़े अनाज भंडार से बहुत ही ज़्यादा बड़े बड़े अनाज भंडार से।
ਹਾਂਜੀ ਸਟੂਡੈਂਟ ਇਹ ਬਹੁਤ ਵੱਡੇ ਸੀਗੇ ਠੀਕ ਆ ਟਰਾਂਸਪੋਰਟ ਕੀਤੇ ਜਿਹੜਾ ਗ੍ਰੇਨਸ ਅਨਾਜ ਸੀਗਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਟਰਾਂਸਪੋਰਟ ਵੀ ਕੀਤਾ ਜਾਂਦਾ ਸੀਗਾ ਬਿਕੋਜ਼ ਉਹਨਾਂ ਦਾ ਟ੍ਰੇਡ ਵੀ ਚੱਲਦਾ ਪਿਆ ਸੀ ਉਸ ਟਾਈਮ ਡਨ ਉਹ ਆਪਾਂ ਅੱਗੇ ਪੜਾਂਗੇ ਵੈਦ ਦੀ ਬੋਟਸ ਬੋਟਸ ਦੇ ਥਰੂ ਉਹ ਮਤਲਬ ਕਿਸ਼ਤੀਆਂ ਦੇ ਦੁਆਰਾ ਟਰਾਂਸਪੋਰਟ ਕਰਦੇ ਸੀਗੇ ਸਮਾਲ ਹਾਊਸਿਸ ਫਾਰ ਉੱਥੇ ਹਾਊਸ ਦੇ ਨੇੜੇ ਜਿਹੜਾ ਗ੍ਰੇਟ ਗ੍ਰੇਨਿੰਗ ਹਾਊਸ ਮਤਲਬ ਅਨਾਜ ਘਰ ਬਣਾਇਆ ਹੋਇਆ ਸੀ ਵੱਡਾ ਉਹਨਾਂ ਦੇ ਨੇੜੇ ਕੀ ਸੀਗੇ ਸਮਾਲ ਹਾਊਸਿਸ ਹੁੰਦੇ ਸੀਗੇ ਕਿਹਦੇ ਲਈ ਹੁੰਦੇ ਵਰਕਰ ਜਿਹੜੇ ਉੱਥੇ ਲੇਬਰ ਕੰਮ ਕਰਦੀ ਸੀ ਉਹਦੇ ਲਈ ਉੱਥੇ ਸਮਾਲ ਹਾਊਸਿਸ ਵੀ ਸੀਗੇ ਡਨ ਨੈਕਸਟ ਅਸੀਂ ਕੀ ਗੱਲ ਕਰਾਂਗੇ ਦੀ ਗ੍ਰੇਟ ਬਾਥ ਬਾਥ ਮਤਲਬ ਬਹੁਤ ਵੱਡਾ ਇਸ਼ਨਾਨ ਘਰ ਸਟੂਡੈਂਟ ਬਣਿਆ ਹੋਇਆ ਸੀ ਜਿੱਥੇ ਬਹੁਤ ਜ਼ਿਆਦਾ ਇੱਕੋ ਸਮੇਂ ਇਕੱਠੇ ਲੋਕ ਨਹਾ ਸਕਦੇ ਸੀਗੇ ਜਿਸ ਤਰ੍ਹਾਂ ਅੱਜ ਅਸੀਂ ਜੇ ਕੰਪੇਅਰ ਕਰਦੇ ਹਾਂ ਜਿਵੇਂ ਸਰੋਵਰ ਹੁੰਦੇ ਆ ਗੁਰਦੁਆਰਿਆਂ 'ਚ ਡਨ ਉਸ ਤਰ੍ਹਾਂ ਸੀਗਾ ਮੇਡ ਆਫ ਬ੍ਰਿਸਕ ਬ੍ਰਿਸਕ ਮਤਲਬ ਚੂਨੇ ਪੱਥਰ ਦਾ ਸਟੂਡੈਂਟ ਬਣਿਆ ਹੋਇਆ ਸੀ ਐਂਡ ਕਵਰਡ ਵਿਦ ਦੀ ਨੈਚੁਰਲ ਤਾਰ ਨੈਚੁਰਲ ਤਾਰ ਮਤਲਬ ਹੁੰਦੀ ਹੈ ਇੱਕ ਕੁਦਰਤੀ ਪਰਤ ਦੇ ਦੁਆਰਾ ਉਹਨੂੰ ਕਵਰ ਕੀਤਾ ਹੋਇਆ ਸੀ ਜਿਹਨੂੰ ਉਹ ਕੀ ਕਹਿੰਦੇ ਸੀਗੇ ਬਿਟੂਮਨ ਬਿਟੂਮਨ ਮਤਲਬ ਸਟੂਡੈਂਟ ਹੁੰਦਾ ਲੋਕ ਜਿਵੇਂ ਲੋਕ ਆਪਾਂ ਲੋਕ ਪਾਈ ਹੋਵੇ ਕਿ ਲੋਕ ਦਾ ਵਿਛਾ ਕਰਨਾ ਹੋਵੇ ਉਹਨੂੰ ਬਿਟੂਮਨ ਕਿਹਾ ਜਾਂਦਾ ਇੱਕ ਲੋਕ ਦੀ ਤਰ੍ਹਾਂ ਸੀਗਾ ਸੜਕਾਂ ਉੱਤੇ ਲੋਕ ਪਾਈ ਜਾਂਦੀ ਹੈ ਸਟੂਡੈਂਟ ਜਿਹੜੇ ਜੇ ਆਪਾਂ ਬਾਹਰ ਦੀ ਗੱਲ ਕਰਦੇ ਹਾਂ ਡੂੰਘੇ ਵੀ ਸੀਗੇ ਉਹਦੇ ਲਈ ਸਟੈਪਸ ਯੂਜ਼ ਹੁੰਦੀਆਂ ਕੀਤੀਆਂ ਸੀਗੀਆਂ ਉਹਨਾਂ ਨੇ ਸਟੈਪਸ ਸਰੋਵਰ ਦੇ ਵਿੱਚ ਤੁਸੀਂ ਅੱਜ ਵੀ ਦੇਖ ਸਕਦੇ ਹਾਂ ਠੀਕ ਆ ਨੀਚੇ ਜਾਣ ਲਈ ਉਹ ਰਿਲੀਜੀਅਸ ਪਰਪਸ ਲਈ ਵੀ ਯੂਜ਼ ਹੁੰਦੀਆਂ ਸੀਗੀਆਂ ਜਿਹਨਾਂ ਸਟੈਪਸ ਸੀਗੀਆਂ ਉੱਥੇ ਬੈਠ ਕੇ ਰਿਲੀਜੀਅਸ ਲੋਕ ਪੂਜਾ ਕਰਦੇ ਸੀ ਜਪ ਵੀ ਕਰਦੇ ਸੀਗੇ ਉਹ ਸਟੈਪਸ ਸੀਗੀਆਂ ਰਿਲੀਜੀਅਸ ਪਰਪਸ ਦੇ ਲਈ ਵੀ ਯੂਜ਼ ਹੁੰਦੀਆਂ ਸੀਗੀਆਂ ਡਨ ਨੈਕਸਟ ਸਟੂਡੈਂਟ ਕੀ ਹੈਗਾ ਡਰੇਨ ਸਿਸਟਮ ਸੀਗਾ ਡਰੇਨ ਸਿਸਟਮ ਉਸ ਤਰ੍ਹਾਂ ਸੀਗਾ ਜਿਹੜਾ ਡਰੇਨੇਜ ਸਿਸਟਮ ਮਤਲਬ ਪਾਣੀ ਦਾ ਨਿਕਾਸ ਵੀ ਸੀਗਾ ਜਿਸ ਤਰ੍ਹਾਂ ਆਪਣੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਕਿ ਡਰੇਨ ਸਿਸਟਮ ਸੇਮ ਉੱਦਾਂ ਦਾ ਸੀਗਾ ਡਨ ਜੇ ਲਾਈਫ ਦੀ ਗੱਲ ਕਰਦੇ ਹਾਂ ਲਾਈਫ ਆਫ ਪੀਪਲ ਜ਼ਿੰਦਗੀ ਲੋਕਾਂ ਦੀ ਕਿੱਦਾਂ ਦੀ ਸੀਗੀ ਥ੍ਰੀ ਕਲਾਸਿਸ ਸੀਗ ਜਿਹੜੀ ਲਾਈਫ ਲੋਕਾਂ ਨੂੰ ਲਾਈਫ ਦੇ ਅਕੋਰਡਿੰਗ ਮਤਲਬ ਜੇ ਗੱਲ ਕਰੀਏ ਜ਼ਿੰਦਗੀ ਦੀ ਗੱਲ ਕਰੀਏ ਉਹ ਥ੍ਰੀ ਕਲਾਸਿਸ ਸੀਗ ਪਹਿਲਾਂ ਕੁਛ ਤੁਹਾਨੂੰ ਮੈਂ ਦੱਸਿਆ ਕੁਛ ਹੁਣ ਦੱਸਦਾ ਰੂਲਿੰਗ ਕਲਾਸ ਦੀ ਗੱਲ ਆਪਾਂ ਪਹਿਲਾਂ ਕਰ ਲਈ ਜਿਹੜੀ ਪੀਪਲ ਸੀਗੇ ਥ੍ਰੀ ਸਟੇਜਸ ਵਿੱਚ ਵੰਡੇ ਸੀਗੇ ਫਸਟ ਰੂਲਿੰਗ ਕਲਾਸ ਰੂਲਿੰਗ ਕਲਾਸ ਦੇ ਵਿੱਚ ਪ੍ਰਿਸਟ ਆ ਜਾਂਦੇ ਆ ਪੰਡਿਤ ਜਾਂ ਕੁਛ ਵੀ ਇੱਦਾਂ ਦੇ ਹਾਈਅਰ ਪੀਪਲ ਆਉਂਦੇ ਸੀਗੇ ਜਿਨ੍ਹਾਂ ਦਾ ਯਾਨੀ ਕਿ ਬੋਲਬਾਲਾ ਸੀ ਉਸ ਸਮੇਂ ਡਨ ਨੈਕਸਟ ਜੇ ਗੱਲ ਕਰਦੇ ਹੈਗੇ ਸਟੂਡੈਂਟ ਸੈਕਿੰਡ ਗਰੁੱਪ ਕੰਸਿਸਟਡ ਆਫ ਦੀ ਕਰਾਫਟ ਸੈਕਿੰਡ ਗਰੁੱਪ ਦੇ ਵਿੱਚ ਆਰਟਿਸਨ ਆ ਗਏ ਕਰਾਫਟਮੈਨ ਆ ਗਏ ਜੋ ਕੋਈ ਵੀ ਜਿਹਦੇ ਕੋਲ ਕਲਾ ਸੀਗੀ ਉਹ ਸੈਕਿੰਡ ਗਰੁੱਪ ਦੇ ਵਿੱਚ ਆ ਜਾਂਦੇ ਸੀਗੇ ਜੋ ਕੋਈ ਵੀ ਚੀਜ਼ ਕ੍ਰੀਏਟ ਕਰਦੇ ਸੀਗੇ ਨੈਕਸਟ ਕੀ ਸੀਗੇ ਵਰਕਰ ਲੇਬਰ ਵਗੈਰਾ ਚੀਜ਼ ਲੇਬਰ ਆ ਜਾਂਦੇ ਆ ਉਹ ਵਰਕ ਨੈਕਸਟ ਸੀਗੇ ਇਸ ਤਰ੍ਹਾਂ ਦੀ ਉਹ ਲਾਈਫ ਸਪੈਂਡ ਕਰ ਰਹੇ ਸੀਗੇ ਕਲੋਥਿੰਗ ਦੀ ਗੱਲ ਕਰਦੇ ਹਾਂ ਸਟੂਡੈਂਟ ਕਲੋਥਿੰਗ ਕਿੱਦਾਂ ਦੇ ਉਹ ਕੱਪੜੇ ਪਹਿਨਦੇ ਸੀਗੇ ਹੈ ਨਾ ਲਿਡ ਆਫ ਸਿਲਵਰ ਵੇਸ ਸਿਲਵਰ ਵੇਸ ਹੁੰਦਾ ਸਿਲਵਰ ਦਾ ਇੱਕ ਮਤਲਬ ਕੱਪੜੇ ਜੋ ਬਣੇ ਹੋਏ ਸੀ ਲਿਡ ਮਤਲਬ ਇੱਕ ਪਰਤ ਹੁੰਦੀ ਹੈ ਸਟੂਡੈਂਟ ਪਰਤ ਜਾਂ ਮਤਲਬ ਜਾਲੀ ਜਿਹਨੂੰ ਕਹਿ ਦਿੰਦੇ ਆ ਉਹ ਕੱਪੜਿਆਂ ਦੇ ਨਾਲ ਲੱਗੀ ਹੁੰਦੀ ਸੀ ਕਾਹਦੀ ਬਣੀ ਹੁੰਦੀ ਸੀ ਉਹ ਸਿਲਵਰ ਦੀ ਬਣੀ ਸੀ ਉਹ ਸਿਰਫ ਇੱਕ ਕੱਪੜਿਆਂ ਨੂੰ ਇੱਕ ਡਿਜ਼ਾਈਨ ਦੇਣ ਲਈ ਕ੍ਰੀਏਟ ਕੀਤੀ ਜਾਂਦੀ ਸੀਗੀ ਕਾਪਰ ਓਬਜੈਕਟ ਸੀਗੇ ਠੀਕ ਆ ਤਾਂਬਾ ਵਗੈਰਾ ਸਪਿੰਡਲ ਸੀਗੇ ਸਪਿੰਡਲ ਮਤਲਬ ਹੁੰਦਾ ਸੂਤ ਦੇ ਧਾਗੇ ਵਰਗਾ ਕੋਈ ਪਦਾਰਥ ਸੀਗਾ ਸੂਤ ਦੇ ਧਾਗੇ ਵੀ ਯੂਜ਼ ਕਰਦੇ ਸੀਗੇ ਔਰਲਸ ਸੀਗੇ ਐਂਡ ਮੇਡ ਆਫ ਟੈਰਾਕੋਟਾ ਸਰ ਵਾਰਲੈਸ ਸਟੂਡੈਂਟ ਹੁੰਦੇ ਆ ਇੱਕ ਚੂੜੀਦਾਰ ਪਦਾਰਥ ਕੋਈ ਗੋਲ ਪਦਾਰਥ ਜਿਹੜਾ ਜਾਂ ਉਹ ਆਪਣੇ ਹੱਥਾਂ ਵਿੱਚ ਪਾਉਣ ਲਈ ਯੂਜ਼ ਕਰਦੇ ਸੀਗੇ ਜਾਂ ਆਪਣੇ ਗਲ ਦੇ ਵਿੱਚ ਪਾਉਣ ਲਈ ਯੂਜ਼ ਕਰਦੇ ਸੀਗੇ ਉਹ ਕਾਹਦਾ ਬਣਿਆ ਹੁੰਦਾ ਟੈਰਾਕੋਟਾ ਸੋਇਲ ਮਤਲਬ ਪਕਾਈ ਹੋਈ ਮਿੱਟੀ ਦਾ ਉਹ ਪਦਾਰਥ ਬਣਿਆ ਹੁੰਦਾ ਸੀਗਾ ਡਨ ਇਸ ਤਰ੍ਹਾਂ ਦੇ ਉਹ ਕੱਪੜੇ ਪਹਿਨਦੇ ਸੀਗੇ ਬਾਕੀ ਜੋ ਤੁਹਾਨੂੰ ਪਤਾ ਹੀ ਆ ਜੋ ਕੋਟਨ ਵਗੈਰਾ ਵੂਲ ਵਗੈਰਾ ਯੂਜ਼ ਕਰਦੇ ਸੀ ਉਹ ਪਹਿਲਾਂ ਹੀ ਯੂਜ਼ ਕਰਦੇ ਆ ਰਹੇ ਆ ਠੀਕ ਆ ਆਹ ਉਹਨਾਂ 'ਚ ਇੰਪਰੂਵਮੈਂਟ ਹੋਈ ਸੀ ਉਹਨਾਂ ਨੇ ਆਪਣੇ ਕੱਪੜਿਆਂ ਦੇ ਵਿੱਚ ਥੋੜ੍ਹੀ ਜਿਹੀ ਇੰਪਰੂਵਮੈਂਟ ਲੈ ਕੇ ਆਉਂਦੀ ਸੀ ਉਹਨਾਂ ਨੂੰ ਮਤਲਬ ਸ਼ਿੰਗਾਰਿਆ ਸੀਗਾ ਨੈਕਸਟ ਕੀ ਕਿਹਾ ਸਟੂਡੈਂਟ ਔਰਨਾਮੈਂਟਸ ਹੁੰਦੇ ਆ ਮਤਲਬ ਕਿੱਦਾਂ ਦਾ ਹਾਰ ਸ਼ਿੰਗਾਰ ਮਤਲਬ ਗਹਿਣੇ ਕਿੱਦਾਂ ਦੇ ਉਹ ਪਹਿਨਦੇ ਸੀਗੇ ਦੇਖੋ ਕਿੱਦਾਂ ਦੇ ਗਹਿਣੇ ਸੀ ਉਹਨਾਂ ਦੇ ਈਅਰ ਰਿੰਗਸ ਮਤਲਬ ਕੰਨਾਂ ਦੀਆਂ ਵਾਲੀਆਂ ਹੋਊਗੀਆਂ ਬੈਂਗਲਸ ਚੂੜੀਆਂ ਹੋਊਗੀਆਂ ਬ੍ਰੈਸਲੈਟ ਸਟੂਡੈਂਟ ਹੱਥ 'ਤੇ ਪਾਉਣ ਵਾਲੀ ਚੀਜ਼ ਹੁੰਦੀ ਹੈਗੀ ਗੋਲ ਹੁੰਦੀ ਹੈਗੀ ਕਣੀ ਲੱਗੀ ਹੁੰਦੀ ਇੱਥੇ ਨੈਕਲਸ ਹਾਰ ਹੋ ਗਏ ਗਲ ਦੇ ਹਾਰ ਐਂਕਲੈਟਸ ਹੁੰਦੀਆਂ ਝਾਂਜਰਾਂ ਅਤੇ ਉਹ ਝਾਂਜਰਾਂ ਵੀ ਯੂਜ਼ ਕਰਦੇ ਸੀਗੇ ਇਹ ਸਾਰੀਆਂ ਚੀਜ਼ਾਂ ਸਟੂਡੈਂਟ ਯੂਜ਼ ਕਰਦੇ ਕਾਹਦੀਆਂ ਬਣੀਆਂ ਹੁੰਦੀਆਂ ਸੀ ਮੇਡ ਆਫ ਗੋਲਡ ਸਿਲਵਰ ਆਈਵਰੀ ਗੋਲਡ ਸੋਨਾ ਸਿਲਵਰ ਤੁਹਾਨੂੰ ਪਤਾ ਹੀ ਆ ਆਈਵਰੀ ਮਤਲਬ ਹੱਥ ਦੀ ਦੰਦ ਜਿਹੜੇ ਤਾਂ ਅਮੀਰ ਲੋਕ ਸੀ ਸਟੂਡੈਂਟ ਉਹ ਤਿੰਨਾਂ ਚੀਜ਼ਾਂ ਦਾ ਯੂਜ਼ ਕਰਦੇ ਸੀਗੇ ਔਰਨਾਮੈਂਟ ਬਣੇ ਜਿਹੜੇ ਗਹਿਣੇ ਤਿੰਨਾਂ ਚੀਜ਼ਾਂ ਦੇ ਬਣੇ ਹੁੰਦੇ ਸੀ ਜਿਹੜੇ ਦੂਸਰੇ ਸੀਗੇ ਵਿਚਾਰੇ ਗਰੀਬ ਲੋਕ ਸੀਗੇ ਲਾਈਕ ਜ਼ਿਆਦਾ ਅਮੀਰ ਨਹੀਂ ਸੀ ਉਹ ਸ਼ੈਲ ਮਤਲਬ ਸਿੱਪੀਆਂ
ਬੌਨ ਹੱਡੀਆਂ ਐਂਡ ਕਾਪਰ ਤਾਂਬੇ ਤਾਂਬੇ ਦੇ ਬਣੇ ਗਏ ਨੇ ਯੂਜ਼ ਕਰਦੇ ਸੀ ਸਟੂਡੈਂਟ ਕੁਝ ਕੁ ਫੀਚਰ ਰਹਿੰਦੀਆਂ ਹੈਗੀਆਂ ਆਪਾਂ ਓਨਲੀ 7 ਕੀਤੀਆਂ ਸੋ ਤੁਹਾਡਾ ਜ਼ਿਆਦਾ ਲੈਕਚਰ ਲੌਂਗ ਹੋ ਜਾਣਾ ਸੀ ਅਦਰ ਫੀਚਰ ਅਸੀਂ ਕੀ ਕਰਾਂਗੇ ਨੈਕਸਟ ਚੈਪਟਰ ਦੇ ਸੋਰੀ ਲੈਕਚਰ ਦੇ ਵਿੱਚ ਅਸੀਂ ਕਰਾਂਗੇ ਇਹਨੂੰ ਅਸੀਂ ਕੱਲ੍ਹ ਡਿਸਕਸ ਕਰਾਂਗੇ ਓਕੇ ਸਟੂਡੈਂਟ ਥੈਂਕ ਯੂ ਗੁੱਡ ਬਾਏ